उंगलां फड़ ली तेरा ए आ कुंडा। हेलो गुड मॉर्निंग जी, सत श्री अकाल सारिआं नूं, वेलकम आ तुहाडा सारिआं दा अपने नवे ब्लॉग च। नाल अपने अज सगल भतीज नाल, अज कणक बीजन चलिआ, कुछ होऊगा जे सख्त हो जांदा ओह दे मुड़न दऊगा ते नूं ओह दे ट्रैक्टर घुमाता उहने। इक ओह खड़ी आ चड़ेल, तेरे मगर पै जाणा, तेरे उहने तैनूं मैं दस्सदा चिड़ी चुड़ी ना उहनूं। कणक लंगर लंगर सारे नालों वध तूं खाना ते कणक बीजू कौण? ਉਹ ਮਸ਼ੀਨ ਤਾਂ ਲੈ ਕੇ ਨਹੀਂ ਜਾਂਦੀ। ਉਹ ਤਾਂ ਜਾ ਕੋਲ ਤਾਂ ਜਾਂਦੇ ਤੇ ਕੋਲੇ ਜਾਂਦੇ ਫਿਰ ਤੈਨੂੰ ਦਊਗਾ ਮੈਂ। ਚੱਲ ਹਟ ਜਾ, ਫੋਨ ਲਾਉਣ ਦੇ। ਤੂੰ ਫੋਨ ਲਾਉਣ ਨੂੰ ਰਹਿਣ ਦੇ, ਚੱਲ ਕੰਮ ਕਰਾ ਲਾ ਪਹਿਲਾਂ। ਚੱਲ ਕੋਲੇ ਜਾ ਕੇ, ਕਹੀਂ ਕੋਲੇ ਜਾ ਕੇ, ਇਥੇ ਸੌਣ ਤਾਂ ਨਹੀਂ, ਟਰੈਕਟਰ ਤੇ ਬੈਠਾ। ਓ ਮਨ ਪਿਆ, ਕਹੀਂ ਮਾੜਾ ਜਿਹਾ ਪਿੱਛੇ ਹਟ ਕੇ, ਮੈਂ ਤੈਨੂੰ ਦੱਸਤਾ ਇਹ ਛਡਾਉਣਾ ਨਹੀਂਗਾ ਜੇ ਚੁੰਬੜ ਗਿਆ ਤਾਂ। मैं सोना पर जाके राजू की कही है नानू ਮੈਨੂੰ ਤਾਂ ਤਲਾ ਜਾ ਹੁਣ। ਦੋਨੇ ਇੱਕ ਦੂਜੇ ਤੋਂ ਵੱਧ ਛੱਡਦੇ ਤੁਰੇ ਆਉਂਦੇ ਆ ਹੁਣ, ਹੈ ਨਾ। ਘੋੜੇ ਘੋੜੇ ਭਜਾਉਂਦੇ ਆਉਂਦੇ ਘੋੜੇ। ਕੀ ਛੱਡਤਾ ते की छड़िया, बड़े खुश हां। चौर सी छड़दा हुंदा है। अमन पे कहंदा जुड़ पौना कमंजा यार दा मेरे नाल। तेरे नाल पौना है जोड़ा यार, तू लिया जड़ा लेके आना वा, तेरी गल करदा वा, होर किसे दी नहीं। वाह जी वाह, क्या बात। पहला सुना कोई छड़ दे, पता नहीं तू ही सदे आ। ये की टूना जा करी इना, चाबी जी ला के रख देना, तेन पता नहीं लगता कि लगनी चाबी। क्लास ना खोल ला, नहीं तो चाबी लगनी केड़ी है, दस गोल तो होया पिया है। लाह ना घुमा दे। वाहे सतनाम श्री वाहे गुरु जी, वाहे धन गुरु नानक, वाहे। राजू मिनट मार, इना चिर मशीन खड़ा के कदों कणक बीजांगे? मैं लगता नहीं भी जाना कल नू पिंड नू। तो ओ सरदार जी है, बुकिंग मैं लगता बुकिंग तेरी कैंसल करानी पैनी सरदार जी, है मैं लगता नहीं भी तू जाना। ये गेड़ा ही एक आया है, तो ला दवाई दवाई तू लवाउंदा गेड़ा है। ਦਾਦੀ ਤੂੰ ਖੜਾ ਸਮੋਸਾ? ਹਾਂਜੀ। ਹੈ ਓਏ ਖੜਾ ਕੋਨ ਮਿਟਦਾ ਵਿੱਚ ਹੀ ਜਾਂਦਾ ਵਾ ਉਹ ਤੇਰੇ ਕੰਮ ਦੇ ਜਿਵੇਂ ਮਰਜ਼ੀ ਕਰਕੇ ਰਾਜੀ ਤੋਂ ਪਿੰਜਰੇ। ਹੋਰ ਖਾਣਾ ਨਹੀਂ ਜੀ, ਬਹੁਤ ਖਾਲਾ ਖਾਣਾ ਤਾਂ ਅੱਜ ਕੇ ਖਾਇਆ ਹੋਇਆ ਜੀ। ਰਸਗੁੱਲਾ, ਗੁਲਾਬ ਜਾਮਣ, ਰਸਗੁੱਲਾ, ਗੁਲਾਬ ਜਾਮਣ, ਬਰਫੀ ਸਾਰੀ। ਇਹ ਤੈਨੂੰ ਆਪ ਨੂੰ ਮਸਾ ਲੈ ਖਾਣਾ ਹੀ ਜਾ। ਮਸਾ ਕਿ ਮਿਲਿਆ ਦੇ ਤਾਂ ਨਹੀਂ ਚੱਲਦਾ। ਗੁਲਾਬ ਜਾਮਣ ਨਾਲ ਕੇਕ। ਰਾਜੂ ਖਾਲਾ ਸਮੋਸਾ ਪੂਰਾ ਕਾ, ਦਵਾਈ ਲਾ ਕੇ ਓਏ ਸਪੀਡ ਵਾਜੂ, ਪੂਰਾ ਕਾ ਦਵਾਈ ਲਾ ਕੇ ਖਾਲਾ। ਦਵਾਈ ਲਾ ਕੇ ਖਾ ਲੂੰਗਾ ਤਾਂ ਮੇਰਾ ਜੇਕਰ ਵੀਜ਼ਾ ਕੰਮ ਕੈਨੇਡਾ ਜਾ ਪੁੱਗਾ ਸਰ। ਤੂੰ ਬਿਨਾ ਵੀਜ਼ੇ ਦੇ ਕੈਨੇਡਾ ਤਾਂ ਸਪੈਸ਼ਲ ਸੱਦਿਆ, ਕਹਿੰਦੇ ਕਣਕ ਬੀਜਣ ਨੂੰ। ਇਹ ਅਸੀਂ ਗੱਲ ਬਾਈ ਸਾਰਿਆਂ ਨੂੰ ਜਿਗਨੂੰ ਕਿਵੇਂ ਆ ਠੀਕ ਆ ਬਾਈ, ਪੂਰੇ ਵਧੀਆ ਜੀ। ਹੋਰ ਜੀ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਕਿਵੇਂ ਜਿਗਨੂੰ?
ਉਹ ਬੰਦੇ ਨੂੰ ਕੱਕਰ ਪੈਂਦਾ ਉਹਨੂੰ ਕਣਕ ਬੀਜਣਾ ਹੈ ਕਬਜ਼ਾ ਲੈਣਾ ਆ ਟ੍ਰੈਕਟਰ ਸਟਾਰਟ ਖੜਾ ਵਾ ਬੰਦੇ ਤੋਂ ਮਸ਼ੀਨ ਦੇ ਉੱਤੇ ਖੜੇ ਟ੍ਰੈਕਟਰ ਰੋਕਿਆ ਹੋਇਆ ਆਹਦਾ ਬੰਦਾ ਕਬਜ਼ੇ ਵਾਲਾ ਇਹਦਾ ਮੈਨੂੰ ਉਹੀ ਦੇਖਣ ਤੋਂ ਹੀ ਲੱਗਦਾ ਬੰਦਾ ਕਬਜ਼ੇ ਵਾਲਾ ਯਾਰ ਫੜ ਕੋਈ ਆ ਨਾ ਜਾਵੇ ਇਹਦਾ ਬੰਦਾ ਉਹੀ ਕਬਜ਼ੇ ਵਾਲਾ ਲੱਗਦਾ ਮਾਰਾਂਗੇ ਬੰਦੇ ਆ ਦੇਖਾ ਕਰੀਏ ਇਹਨੂੰ ਹਾਂ ਹਾਂ ਆ ਉਹਦੀਆਂ ਨਾ ਉਂਗਲਾਂ ਫੜ ਲਈ ਗਲਾਸ ਨਾਲ ਹੀ ਕਰ ਲਈ ਤੇਰਾ ਇਹ ਆ ਕੁੰਡਾ ਬਦਮਾਸ਼ ਕਿਉਂ ਬਣਦੀ ਹੈ ਧਾਰ ਤਾਂ ਉਹ ਪੈਣ ਦੇ ਦਾ ਵਿੱਚੋਂ ਕਾਰ ਨਾ ਕਮਾਵੇ ਡੱਬੇ ਦਾ ਕੋਈ ਚੱਕਰ ਨਹੀਂ ਇਹ ਖੋਰ ਆ ਗਿਆ ਸਾਈਕਲ ਤੇ ਤੈਨੂੰ ਕਿੰਨਾ ਟਾਈਮ ਲੱਗਣਾ ਕੌਣ ਮੈਂ ਤਾਂ ਹੁਣੀ ਫੇਰ ਜਲਦੀ ਲਿਆ ਭੁੱਖ ਲੱਗੀ ਆ ਉਥੋਂ ਕਦੋਂ ਆਇਆ ਤੇਰੇ ਕੋਲੋਂ ਕਹਿੰਦੇ ਇਹ ਕੌਣ ਇਹ ਮੈਂ ਕਦੋਂ ਕਦਾਂ ਆਇਆ ਤੇ ਕੋਲ ਦੱਸੀ ਸਵੇਰੇ ਹਾਂ ਨਹੀਂ ਨਹੀਂ ਭੋਗ ਪੈ ਤੋਂ ਭੋਗ ਪੈ ਤੋਂ ਅੱਧਾ ਘੰਟਾ ਹੋ ਗਿਆ ਫੇਰ ਤਾਂ ਠੀਕ ਹੈ ਜਰ ਜੇ ਮੈਂ ਬੋਲਦਾ ਆ ਉਦੋਂ ਹਜੇ ਨੇ ਆਉਣਾ ਸੀ ਬਾਈ ਜਦੋਂ ਤੂੰ ਮੈਂ ਤੈਨੂੰ ਹੌਲੀ ਹੌਲੀ ਬੋਲਦਾ ਸੀ ਉਦੋਂ ਮੈਂ ਹੌਲੀ ਹੌਲੀ ਬੋਲਦੀ ਕਹਿੰਦੇ ਕਿ ਘਰੇ ਬੈਠਾ ਖਾਈ ਜਾਂਦਾ ਸੀਗਾ ਜਿਹੜਾ ਸ਼ਿਕਾਰੀ ਛੱਡਿਆ ਆਪਣਾ ਹੀ ਛੱਡਿਆ ਹੋਇਆ ਬਾਈ ਇਹ ਬੰਦਾ ਨੌ ਕੱਟਣ ਨੂੰ ਲਿਆਂਦਾ ਇੱਥੇ ਪਤਾ ਨਹੀਂ ਕਿੱਥੋਂ ਲਿਆਂਦਾ ਸਾਰਾ ਨੌ ਵੱਡੂਗਾ ਆਪਦਾ ਉਹ ਦੇਖੋ ਜੀ ਮੰਨੇ ਵੱਲੋਂ ਕਣਕ ਬੀਜੀ ਜਾ ਰਹੀ ਹੈ ਜੀ ਇੱਧਰ ਕਿੱਥੇ ਕਿਹੜੇ ਪਿੰਡ ਉਹ ਦੇਖੋ ਕਹਿੰਦਾ ਰੇਹ ਲੈ ਕੇ ਆਓ ਜੀ